أعوذ بالله من الشيطان الرجيم بسم الله الرحمن الرحيم بانتہا درود و سلام محمد پاک صلی اللہ علیہ وسلم کی ذات اقدس پر جو وجہ کائنات ہیں۔ میرے انتہائی محترم اور معزز بزرگ چاچا الیاس صاحب، محترم بھائی ملک امداد حسین اوان صاحب، محترم بھائی ملک حیات جٹ صاحب، محترم جناب ملک یوسف انجم گل جہانی اوان صاحب، ملک عزیز الرحمان اوان صاحب، شاہ ظفر صاحب، حاجی ملک محمد خان اوان صاحب، ملک بہادر خان اوان صاحب، ملک عالم شیر جٹ صاحب، ملک امجد گل جہانی صاحب، تمام ملک وقاص حسن اوان صاحب، میرے بھائی آل گل جہانی اوان، ملک اشرف صاحب، اچھا ملک اشرف صاحب، ملک شعیب یوسف اوان صاحب، ملک ریاض شاہین صاحب، میرے محترم اور معزز بزرگوں، دوستو، بھائیوں، سندرال شہر دے بہادر تے غیور وسنیکو یونین کونسل سندرال تو آئے ہوئے میرے انتہائی محترم اور معزز بزرگوں، دوستو، بھائیوں، میرے بھائی ملک امداد اوان صاحب نے اپنے سندرال دے مسائل دے حوالے نال بڑی تفصیلی گفتگو کیتی۔ اور انہاں لوٹیاں تے لوٹیریاں تے بھی بڑی تفصیلی سیر حاصل گفتگو ہوئی۔ میں ڈیولپمنٹ دے حوالے نال گزارش کرے سا، پانی دریا تو لے کے آونا انشاءاللہ، انشاءاللہ مثال تہاڈے سامنے اس اللہ دی مہربانی نال خوشاب تے جو رباط دا پانی شاہپور والے پاس لے کے گئے، اج الحمدللہ چلدا پیا پانی۔ ملک یاد جٹ میرا بھائی، یہ بہت پرانا ساڈے نال تعلق ہے۔ ملک یاد دسیندا پیا میں ہن پانی دے سن اتنا مسئلہ ہے بھائی، اسی نامنا ہوئے تو خوشاب لینے کے نام مطلب پانی تلے مکمل کورا ہو چکا۔ میرے بھائیوں، میرا تھوڑے نال وعدہ ان شاء اللہ پانی دریا تو لے کے سا ہے کہ گھر تے ان شاء اللہ کوئی سہال لگے گا۔ ساڈے میرے بھائیوں، نکاسی دا مسئلہ مین ہے، ان شاء اللہ نکاسی دا انتظام کرسا۔ نکاسی دا مسئلہ نہیں ہے، سیم نالا تو تہاڈے کولوں لگدا پیا، اے صرف جڑے تہاڈے ایتھے اگے اہل اقتدار رہ زیادہ تے ایتھے رہی نا، اے خاتون جڑی جی ہاں سمیرا ملک جان دین سارے اس نا، ہر واری جھوٹ بول کے ووٹ لے کے گئی، ہر واری پارٹی تبدیل، کبھی کاف لیگ، کدی نون لیگ، کدی سنگا لیگ، کدی منگا لیگ، سب تو وڈا لوٹا ازم دا شکار ہے ڈی سی گروپ پہ، ایسا ریکارڈ ویکھ لو تسی۔ پچھلے واری بدقسمتی نال اس نو نون لیگ دا ٹکٹ مل گیا، اچھا تا جیدے نال کھلو بجا اللہ دی مہربانی نال واتے، ہار جیت نفع نقصان دی کدی پرواہ نہیں کی۔ میں نے بڑے دفعہ کیا با الیکشن کوئی نہیں جتن دے بنا نون لیگ آلے نو آزاد ہو بن گئے، میں کہ بی بی تے آزاد ہونا سا تے پارٹی دے پابند، ہار جیت نال سان کوئی مقصد نہیں، اے دین دی ولی آئی تو پوچھ لینا دے سکتے۔ میرا با تیرا با آشر با میرا با تیرا با خوشاب تو ہلکا شروع ہوندا ہے،
ਪੁਸ਼ਾਬ ਸ਼ਹਿਰ ਅਲਹਮਦੁਲਿਲਾ ਗਜੂਰ ਤੇ ਗੈਰਤਮੰਦ ਬੰਦਿਆਂ ਦਾ ਸ਼ਹਿਰ ਹੈ ਮਿਹਰਬਾਨੀ। ਉਸ ਤੋਂ ਅੱਗੇ ਉਹਦੀਆਂ ਸੱਤ ਯੂਨੀਅਨ ਕੌਂਸਲ ਨਵੀਆਂ ਆ ਗਈਆਂ ਮੇਰੇ ਹਲਕੇ ਦੇ ਵਿੱਚ, ਸੰਦਰਾਲ ਯੂਨੀਅਨ ਕੌਂਸਲ, ਰਾਜੜ ਸ਼ਹਿਰ ਮਾੜੀ ਤੋਂ ਲੈ ਕੇ ਤੇ ਜੱਬੀ ਤਾਈ ਪੰਜ ਯੂਨੀਅਨ ਕੌਂਸਲ ਆਓ। ਅੱਲਾ ਜਾਣਦੇ ਨੇ ਉਲਟਾ ਉਹਦੇ ਜਿਹੜੇ ਗਰੁੱਪ ਦੇ ਬੰਦੇ ਹਨ ਮੈਂ ਉਹਨੂੰ ਮਨਾ ਕੇ ਦੇਣਾ ਬਤਾ ਰਿਹਾ। ਮੈਨੂੰ ਖੁਦਾ ਦਾ ਨਾਂ ਇਹਨੇ ਵੋਟ ਦੇ ਛੋੜ ਅੱਗੇ ਜੇ ਦਿੰਦੇ ਨੇ ਹੁਣ ਮੇਰੇ ਨਾਲ ਆ ਗਈ ਦਿਓ ਵੋਟ। ਇਹ ਮਲਕ ਇਮਦਾਦ ਇਸੀ ਦਾ ਗਵਾਹ, ਇਹ ਮਲਕ ਇਮਦਾਦ ਉਹਨੇ ਵੋਟ ਕੌਣ ਆਉਂਦੇ ਨੇ? ਮੈਂ ਕਿਹਾ ਮਿਹਰਬਾਨੀ ਕਰ ਮੇਰਾ ਭਰਾ, ਹੁਣ ਮੇਰੇ ਉੱਤੇ ਇਹ ਗੱਲ ਆ। میرے بھائیو دوستو، انہاں لوگاں دے کردار تو تسی میرے نالوں بہتر واقف ہو، چاہے تمہارا ہووے، عمر اسلم ہووے یا اے سنگے ہون، کوئی انہاں دے کھاتے دے وچ ایک وی ڈویلپمنٹ دا کام نہیں ہے۔ اساں الحمدللہ 2002 تو لے کے 18 تک ہر فیلڈ وچ کام کیتا، صاف پانی گھر گھر پہنچایا۔ صرف پشاب چور آباد نہیں، اڈالی واٹر سپلائی لگی کھلی، بولے بھانا تے اپنایا، اچھے ہیں بھانا دے اتے پانی اپنایا، میرے باہر 20 کلومیٹر دے ایریے پھیلے ہویا نے کی دوئی توں بٹیا والا بانڈ، پڑلا والا بانڈ، ٹیٹو والا بانڈ، بالیاں والا بانڈ، راواں والا بانڈ، بسیاں سارے دے واٹر سپلائی لگی کھلی ہے، پنڈاں دے وچ اپنایا پانی، ਪਿੰਡਾਂ ਦੇ ਵਿੱਚ ਵਾਟਰ ਸਪਲਾਈਆਂ ਲਵਾਈਆਂ ਨੇ, ਸਕੂਲ ਬਣਾਏ ਨੇ ਅਲਹਮਦੁਲਿਲਾ ਪਿੰਡਾਂ ਦੇ ਵਿੱਚ ਬਣਾਏ ਨੇ ਸਕੂਲ ਤੇ ਕਾਲਜ, ਹਰ ਜਗ੍ਹਾ ਤੇ ਟੈਕਨੀਕਲ ਐਜੂਕੇਸ਼ਨ ਦੇ ਇਦਾਰੇ ਬਣਾਏ ਨੇ, ਹਸਪਤਾਲ DHQ ਹਸਪਤਾਲ ਤੇ 47 ਕਰੋੜ ਰੁਪਏ ਲਵਾਇਆ 2016 ਤੋਂ ਲੈ ਕੇ 18 ਤਾਈ। ਸਫਾਰੀ ਮੇਰੇ ਕੋਲ ਜੰਗਲਾਤ ਦਾ ਮਹਿਕਮਾ ਆਇਆ, ਅੱਲਾ ਦੀ ਜ਼ਾਤ ਨੇ ਵਜ਼ਾਰਤ ਦਿੱਤੀ, ਅਸਾਂ ਸਫਾਰੀ ਪਾਰਕ ਬਣਾਇਆ 60 ਏਕੜ ਦੇ ਵਿੱਚ ਜੋਰਾਬਾਦ। ਇਹਨਾਂ ਨਾਇਲ ਨੇ ਉਹਨੂੰ ਜਦੋਂ ਆਏ ਉਹਨੂੰ ਬੰਦ ਕਰ ਛੋੜਿਆ, ਸਿਰਫ ਇਸ ਤੁਹਾਡੇ ਭਰਾ ਦੇ ਬੋਗਾ ਦੇ। ਇਹ ਮੇਰਾ ਹਲਕਾ ਨਹੀਂ ਆਈ, ਲੇਕਿਨ ਕਿਉਂਕਿ ਮੇਰਾ ਤੇ ਤੁਹਾਡਾ ਤੇ ਪਿਆਰ ਮੁਹੱਬਤ ਤੇ ਸਾਜ ਹੈ, ਜ਼ਿਲ੍ਹਾ ਹੀ ਆਪਣਾ ਹੈ ਸਾਰਾ। ਅਸੀਂ ਸੜਕ ਸ਼ੁਰੂ ਕੀਤੀ ਖੁਸ਼ਾਬ ਸਤਰਾਲ ਰਾਜਾ ਡਾਗ ਰੋਡ ਅਹਿਮਦਾਬਾਦ ਇੰਟਰਚੇਂਜ, ਨਵਾਂ ਇੰਟਰਚੇਂਜ ਬਣਾਉਣ ਵਾਸਤੇ, ਨਵਾਂ ਇੰਟਰਚੇਂਜ ਬਣਾਉਣ ਵਾਸਤੇ। ਇਹ ਮਲਕ ਰਿਹਾ ਸ਼ਹੀਦ ਇਸ ਚੀਜ਼ ਦਾ ਗਵਾਹ ਹੈ। ਇਹ ਰੈਲੀ ਲੈ ਕੇ ਆਇਆ ਖੁਸ਼ਾਬ, ਮੇਰਾ ਹਲਕਾ ਨਾ ਹੀ, ਲੇਕਿਨ ਮੈਂ ਇਹਨਾਂ ਮਲਕ ਇਮਦਾਦ ਔਰ ਇਹਨਾਂ ਨਾਲ ਵਾਅਦਾ ਕੀਤਾ, ਇਨਸ਼ਾਅੱਲਾ ਤਾਲਾ ਇਹ ਸੜਕ ਬਣ ਸੀ, ਸਿਰਫ ਸੜਕ ਨਾ ਬਣ ਸੀ, ਸੜਕ ਮੋਟਰਵੇ ਨੂੰ ਇਨਸ਼ਾਅੱਲਾ ਲਿੰਕ ਕਰੇ ਸੀ। ਸੜਕ 51 ਕਿਲੋਮੀਟਰ ਆਈ ਖੁਸ਼ਹਾਲ ਤੋਂ ਲੈ ਕੇ ਮੋਟਰਵੇ ਤਾਈ, ਦਰਿਆ ਦੇ ਨਾਲ ਨਾਲ ਵਹਿਣੀ ਆਈ ਸ਼ਹਿਦ ਅਸ਼ਰਫ ਤਾਰੜ, ਜਿਹੜਾ 1999 ਦੇ ਵਿੱਚ ਖੁਸ਼ਹਾਲ ਡਿਪਟੀ ਕਮਿਸ਼ਨਰ ਆਈ, ਮੇਰੇ ਮਰਹੂਮ ਚਾਚੇ ਜੂ ਬਾਦ ਆਜ਼ਾਦੀ ਦੋਸਤ ਆਈ, NHA ਦਾ ਉਸ ਵਕਤ ਚੇਅਰਮੈਨ ਆਈ, ਮੈਂ ਉਹਨੂੰ ਜ਼ਾਤੀ ਤੌਰ ਤੇ ਵਾਂਗੇ ਇਸਲਾਮਾਬਾਦ ਮਿਲਿਆ, ਉਹਦੇ ਕੋਲੋਂ ਮੈਂ 40 ਕਰੋੜ ਰੁਪਏ ਅਪਰੂਵ ਕਰਾਇਆ ਇੰਟਰਚੇਂਜ ਵਾਸਤੇ ਖੁਸ਼ਹਾਬ ਇੰਟਰਚੇਂਜ ਦੇ ਨਾਂ ਤੇ। ਇਹ ਹਰ ਚੀਜ਼ ਡਾਕੂਮੈਂਟ ਤੇ ਮੌਜੂਦ ਹੈ, ਇਹ ਅਮਲੀ ਕੰਮ ਇਹਨਾਂ ਕੀ ਕੀਤਾ ਬੇਹਜਾਵਾਂ, ਜਦ ਇਹ ਲੋਟੇ ਬਣੇ ਨੇ ਸੜਕ ਜਿੱਥੋਂ ਤਾਈ ਗਈ ਆਈ ਉਥਾਈ ਖੱਲੀ ਆਈ। ਤੁਹਾਡੇ ਨਾਲ ਵਾਅਦਾ ਅੱਲਾ ਦੀ ਜ਼ਾਤ ਨੇ ਮੈਨੂੰ ਮੌਕਾ ਦਿੱਤਾ, ਮੋਟਰਵੇ ਨੂੰ ਸੜਕ ਅਪਣ ਸੀ, ਨਵਾਂ ਇੰਟਰਚੇਂਜ ਇਨਸ਼ਾਅੱਲਾ ਬਣ ਸੀ, ਡਬਲ ਰੋਡ ਬਣ ਸੀ ਅੱਲਾ ਦੇ ਹੁਕਮ ਨਾਲ। ਇਹ ਮੈਂ ਕੋਈ ਘਰੋਂ ਨਹੀਂ ਪੈਸੇ ਲਾਉਣੇ, ਇਹ ਗੌਰਮੈਂਟ ਫੰਡ ਦਿੰਦੀ ਹੈ, ਲੇਕਿਨ ਉਹਦੇ ਵਾਸਤੇ ਥੋੜੀ ਮਿਹਨਤ ਕਰਨੀ ਪੈਂਦੀ ਹੈ, ਅਹਿਸਾਸ ਕਰਨਾ ਪੈਂਦਾ ਆਪਣੀ ਆਵਾਮ ਦਾ। ਇਹ ਹੁਣ ਖੁਸ਼ਹਾਬ ਜੋ ਰਬਾਦ ਦੀਆਂ ਜਿਹੜੀਆਂ ਸੜਕਾਂ ਬਣਦੀਆਂ ਪਈਆਂ ਮੁਜ਼ੱਫਰਗੜ੍ਹ ਰੋਡ ਵਾਲੀਆਂ, ਇਹ ਅੱਲਾ ਦੀ ਮਿਹਰਬਾਨੀ ਨਾਲ ਇਹ ਤੁਹਾਡੇ ਭਰਾ ਦੀਆਂ ਮਨਜ਼ੂਰ ਕਰਾਈਆਂ ਹੋਈਆਂ ਸੜਕਾਂ ਹਨ, ਹਰ ਚੀਜ਼ ਦੇ ਰਿਕਾਰਡ ਤੇ ਮੌਜੂਦ ਹੈ, ਰਿਕਾਰਡ ਤੇ ਮੌਜੂਦ ਹੈ ਹਰ ਚੀਜ਼।
ਉਹਦੇ ਉੱਤੇ ਭਾਈ ਨੇਮ ਡਾਇਰੈਕਟਿਵ ਇਸ਼ੂ ਹੁੰਦੇ ਨੇ। ਮੇਰੇ ਭਾਈ ਔਰ ਦੋਸਤੋ, ਸਾਨੂੰ ਕਿਉਂਕਿ ਅਸੀਂ ਜਿਹੜੀ ਗੱਲ ਕਰਨੇ ਆ ਸਾਨੂੰ ਉਸ ਚੀਜ਼ ਦਾ ਅਹਿਸਾਸ ਹੁੰਦਾ, ਬਸ ਹੀ ਬਸ ਉਸ ਗੱਲ ਦੇ ਕੂੜੇ ਨਾ ਪਵੀਏ, ਗੱਲ ਦੇ ਪੂਰੇ ਆਵੀਏ। ਇਹ ਜਿਹੜੇ ਲੋਟੇ ਆਏ ਨੇ ਆਵਾਮ ਨਾਲ ਕੋਈ ਤਲਕ ਨਹੀਂ, ਇਹ ਆਪਣੇ ਜ਼ਾਤੀ ਕਾਰੋਬਾਰ ਦੇ ਦਫ਼ਰ ਵਾਸਤੇ ਆਏ ਵਜੇ ਨੇ। ਨੌ ਦੌਲਤੀਏ ਨੇ ਲੋਟੇ, ਸਾਰਾ ਕਾਰੋਬਾਰ ਦਾ ਟੈਕਸ ਚੋਰੀ ਕਰੇ ਨੇ। ਜਿਤਨੀ ਟਰਾਂਸਪੋਰਟ ਚਲਦੀ ਪਈ ਸਾਰੀ ਦੋ ਨੰਬਰ ਟਰਾਂਸਪੋਰਟ ਹੈ, ਆਪਣੇ ਕਾਰੋਬਾਰ ਦਾ ਦਫ਼ਰ ਕਰੇ ਨੇ। ਲੋਟੇ ਜਦੋਂ ਐਮ ਪੀ ਬਣ ਕੇ ਗਏ ਆਪਣੇ ਕਰਜ਼ੇ ਮਾਫ਼ ਕਰਾਏ ਨੇ ਅਰਬਾਂ ਰੁਪਏ ਦੇ, ਬਸ ਆਪਣੇ ਕਰਜ਼ੇ ਮਨਜ਼ੂਰ ਕਰਾਏ ਨੇ। ਉਹ ਕੰਮ ਸਾਰਾ ਇਹਨਾਂ ਨੂੰ ਕਰਨਾ ਆਉਂਦਾ, ਆਵਾਮ ਨਾਲ ਕੋਈ ਸਰੋਕਾਰ ਨਹੀਂ। ਆਵਾਮ ਨੂੰ ਜਿਹੜਾ ਦੱਸਣ ਨੂੰ ਪੈਂਦਾ, ਜਿਹੜਾ ਆਵਾਮ ਨੂੰ ਜਾ ਉਸ ਆਖਿਆ ਪਹਿਲੇ ਅੱਗੇ ਸਾਡਾ ਗ੍ਰਾਮ ਸੇਠ ਅਸਮੀਲ ਕਾਲ ਉੱਥੇ ਗਲਤੇ ਜ਼ਿਆਦਾ ਪਿਆਈ, ਪਹਿਲਾਂ ਵਾਰੀ ਬਣਾਈ ਹੋਈ ਪਹਿਲੇ ਜਨਾਬ ਮੁਖਤਾਰਾ ਆ ਗਿਆ ਉਹ ਨਾ ਆਇਲ, ਬਾਅਦ ਗੁਲਾਮ ਰਸੂਲਾ ਆ ਗਿਆ ਉਹ ਨਾ ਆਇਲ, ਹੁਣ ਇਹ ਬਮੀਰੀ ਆ ਗਈ ਹੈ। ਪੁਰਮਨ ਜ਼ਿਲ੍ਹੇ ਇਹ ਤੂੰ ਦਿਲਦਾਰ ਬਲੋਚ ਦਾ ਖਿਲਾ ਕਿਤੇ ਮਸਜਿਦ ਦਸਤਬ ਨਾ ਫੈਲਾ, ਅੱਲਾ ਮਾਫ਼ ਫਰਮਾਏ ਸਾਡੇ ਮੁਲਹਿਕਰ ਜ਼ਿਲ੍ਹੇ ਜੰਗ ਦੇ ਵਿੱਚ ਕਿਤਨਾ ਮਾਮਲਾ ਖਰਾਬ ਹੋਇਆ। ਇਸ ਵਾਸਤੇ ਇਹ ਸਾਡਾ ਜ਼ਿਲ੍ਹਾ ਹੈ, ਅਸੀਂ ਇਹਨੂੰ ਔਨ ਕਰਦੇ ਹਾਂ, ਅਸੀਂ ਕਿਸੇ ਨੂੰ ਇਜਾਜ਼ਤ ਨਾ ਦਿੰਦੇ ਇੱਥੇ ਅਮਨ ਅਮਾਨ ਖਲਲ ਪਾਵਣ ਦੀ। ਜਿਹੜੀਆਂ ਮੈਂ ਤੁਹਾਡੇ ਨਾਲ ਡਿਵੈਲਪਮੈਂਟ ਦੀਆਂ ਗੱਲਾਂ ਕੀਤੀਆਂ, ਇਨਸ਼ਾਅੱਲਾ ਅਜ਼ੀਜ਼ ਅਗਰ ਅੱਲਾ ਦੀ ਜ਼ਾਤ ਨੇ ਮੈਨੂੰ ਮੌਕਾ ਦਿੱਤਾ, ਵਾਟਰ ਸਪਲਾਈ ਵੀ ਸੰਦਰਾਲ ਆ ਸੀ, ਸੇਵਰੇਜ ਦਾ ਮਸਲਾ ਵੀ ਹੱਲ ਹੋ ਸੀ, ਕਬਜ਼ਾ ਗਰੁੱਪਾਂ ਦਾ ਦਾਗ ਅਸੀਂ ਨਿਪਟਣਾ ਜਾਣਦੇ ਹਾਂ ਉਹਨਾਂ ਦੇ ਸਾਨੂੰ ਬੜੇ ਆਉਂਦੇ ਹਨ। ਅੱਲਾ ਦੇ ਹੁਕਮ ਨਾਲ ਕਬਜ਼ੇ ਵੀ ਵਾਕ ਗੁਜ਼ਾਰ ਹੋ ਸਕਦੇ, ਬਿਜਲੀ ਵੀ ਇਨਸ਼ਾਅੱਲਾ ਤਾਲਾ ਹਰ ਦੇ ਰਜਾ ਤੇ ਅਪੜ ਸੀ ਅੱਲਾ ਦੇ ਹੁਕਮ ਨਾਲ, ਸੜਕ ਵੀ ਇਨਸ਼ਾਅੱਲਾ ਮੋਟਰਵੇ ਨੂੰ ਲਿੰਕ ਕਰੇ ਸੀ, ਇਹ ਜਿਤਨੀ ਸੜਕ ਬਣੀ ਖਲੀ ਇਹ ਵੀ ਮੈਂ ਅੱਜ ਐਲਾਨ ਕਰਨ ਦਾ ਪਿਆ, ਇਨਸ਼ਾਅੱਲਾ ਡਬਲ ਰੋਡ ਬਣ ਸੀ ਅੱਲਾ ਦੇ ਹੁਕਮ ਨਾਲ। ਸਾਰੇ ਭਾਈਆਂ ਦਾ ਨਾਲ ਮੈਨੂੰ ਯਾਦ ਆ ਗਿਆ ਨਹਿਰੀ ਪਾਣੀ ਦੇ ਹਵਾਲੇ ਨਾਲ, ਅਸੀਂ ਅਲਹਮਦੁਲਿਲਾ ਅਗਲੇ ਦਾੜੇ ਗਏ ਹਾਂ ਰੈਲੀ ਲੈ ਕੇ। ਮਲਕ ਸਾਹਿਬ ਮੈਨੂੰ ਰਾਤੀ ਉਦਾੜੇ ਦੱਸਿਆ ਬਸ ਸਵੇਰੇ ਤੁਹਾਡੀ ਕਿਸਾਨਾਂ ਦੀ ਰੈਲੀ ਹੈ, ਮੈਂ ਅਲਹਮਦੁਲਿਲਾ ਟਾਈਮ ਤੇ ਪਹੁੰਚ ਗਿਆ, ਖੁਸ਼ਾਬੂ ਹੀ ਡਲ ਗਿਆ, ਔਰ ਪਾਣੀ ਜਿਸ ਵੇਲੇ ਤਾਈਂ ਉਹਨਾਂ ਛੋੜਿਆ ਨਹੀਂ ਉਸ ਵੇਲੇ ਤਾਈਂ ਅੱਲਾ ਦੀ ਮਿਹਰਬਾਨੀ ਨਾਲ ਅਸੀਂ ਵਾਪਸ ਨਾ ਆਏ। ਗੱਲ ਸੰਘਾ ਉਹ ਅੰਦਰ ਜੇਲੀ ਕਿਸਾਨਾਂ ਦੇ ਜੇਲੀ ਲੀਡਰ ਲੈ ਕੇ ਗਿਆ ਅੰਦਰ, ਉਹ ਮੈਂ ਡੀਸੀ ਨੂੰ ਫੋਨ ਕੀਤਾ, ਮੈਂ ਕਿਹਾ ਇਹਨਾਂ ਦੀ ਕੋਈ ਵੈਲਿਊ ਨਹੀਂ ਜਿਹਨੂੰ ਤੂੰ ਕੋਲ ਬਾਈ ਬੈਠਾ, ਅਸਲ ਸ਼ੇਰ ਬਾਹਰ ਬੈਠੇ ਨੇ, ਉਹਨਾਂ ਦੇ ਨਾਲ ਤੇਰੀ ਗੱਲ ਹੋਣੀ ਹੈ, ਜੇ ਤੈਂ ਉਹਨਾਂ ਨਾਲ ਗੱਲ ਨਹੀਂ ਕਰਨੀ ਤੇ ਅਸੀਂ ਬੈਠੇ ਧਰਨਾ ਦੇ ਕੇ ਆ ਕਿਹਦੀ ਜ਼ਰੂਰਤ ਹੈ ਸਾਨੂੰ ਸਾਹ ਲੈਣਾ, ਪਾਣੀ ਉੱਤੋਂ ਛੋੜਿਆ ਬਸ ਵਾਪਸ ਆਇਆ, ਬਸ ਜੇ ਦਾੜੇ ਮਲਕ ਇਮਦਾਦ ਕਾਲ ਦੇਵਣੀ ਇਨਸ਼ਾਅੱਲਾ ਤੁਹਾਡਾ ਫਿਰ ਨਾਲ ਇਨਸ਼ਾਅੱਲਾ ਪਾਣੀ ਮੈਰੀ ਲੈ ਕੇ ਸਾਂ, ਜਦੋਂ ਵਾਰੀ ਆ ਗਈ ਨਾ ਸਿੰਧਾਂ ਵੀ ਲੈ ਕੇ ਅਸੀਂ ਵਾਪਸ ਲੈ ਕੇ ਸਾਂ। ਮੇਰੇ ਭਾਈਓ ਦੋਸਤੋ, ਮੇਰੇ ਬਜ਼ੁਰਗੋ, ਵੋਟ ਇੰਤਹਾਈ ਕੀਮਤੀ ਹੈ, ਵੋਟ ਮੁਖਾਲਫਤ ਬਣਾਏ ਮੁਖਾਲਫਤ ਹੀ ਨਹੀਂ ਦੇਣਾ, ਵੋਟ ਦੇ ਬਣਾਏ ਆਪਣੇ ਆਉਣ ਵਾਲੀ ਨਸਲਾਂ ਦੀ ਬਿਹਤਰੀ ਵਾਸਤੇ, ਵੋਟ ਆਉਣ ਵਾਲੀ ਨਸਲਾਂ ਦੀ ਅਮਾਨਤ ਹੈ। ਮੈਂ ਤੁਹਾਨੂੰ ਇਨਸ਼ਾਅੱਲਾ ਯਕੀਨ ਦਿਵਾਉਣਾ, ਅੱਲਾ ਦੀ ਜ਼ਾਤ ਨੇ ਮੈਨੂੰ ਮੌਕਾ ਦਿੱਤਾ, ਤੁਹਾਡੀ ਇਸ ਅਮਾਨਤ ਵਿੱਚ ਅੱਲਾ ਦੁਕਾਨ ਨਾਲ ਖਿਆਨਤ ਨਾ ਹੋ ਸੀ, ਪੂਰੇ ਇਲਾਕੇ ਦੀ ਅੱਲਾ ਦੁਕਾਨ ਦੀ ਸਿਆਸਤ ਨਹੀਂ ਸਾਡੀ ਅੱਲਾ ਦੁਕਾਨ ਦਾ, ਆਪਣੇ ਇਲਾਕੇ ਚ ਅਮਨ ਕਾਇਮ ਕਰਤਾ,
बड़ी मेहरबानी, शुक्रिया, अल्लाह राज करे।